ਪੰਜਾਬ ਦੇ ਵਿੱਚ ਚਾਰ ਥਾਵਾਂ ਤੇ ਜ਼ਿਮਨੀ ਚੋਣਾਂ ਨੂੰ ਲੈ ਕੇ ਉਮੀਦਵਾਰਾਂ ਵੱਲੋਂ ਆਪਣੀਆਂ ਨਾਮਜ਼ਦਗੀਆਂ ਭਰਨ ਦਾ ਸਿਲਸਿਲਾ ਸ਼ੁਰੂ ਕਰ ਦਿੱਤਾ ਗਿਆ। ਅੱਜ ਚੱਬੇਵਾਲ ਦੇ ਵਿੱਚ ਇਸ਼ਾਂਤ ਚੱਬੇਵਾਲ ਜਿਨ੍ਹਾਂ ਨੂੰ ਆਮ ਆਦਮੀ ਪਾਰਟੀ ਨੇ ਆਪਣਾ ਉਮੀਦਵਾਰ ਐਲਾਨਿਆ, ਉਹਨਾਂ ਦੇ ਵੱਲੋਂ ਆਪਣੀ ਨਾਮਜ਼ਦਗੀ ਭਰੀ ਗਈ ਹੈ। ਇਸ ਮੌਕੇ ਉਹਨਾਂ ਦੇ ਨਾਲ ਉਹਨਾਂ ਦੇ ਪਿਤਾ ਸਾਂਸਦ ਡਾਕਟਰ ਰਾਜਕੁਮਾਰ ਚੱਬੇਵਾਲ ਅਤੇ ਡਾਕਟਰ ਰਾਵਜੋਤ ਸਿੰਘ ਜੋ ਕਿ ਪੰਜਾਬ ਦੇ ਕੈਬਨਿਟ ਮੰਤਰੀ ਨੇ ਉਹ ਵੀ ਮੌਜੂਦ ਰਹੇ। ਦੱਸ ਦੇ ਕਿ ਆਮ ਆਦਮੀ ਪਾਰਟੀ ਨੇ ਇਸ ਵਾਰ ਚੱਬੇਵਾਲ ਤੋਂ ਡਾਕਟਰ ਇਸ਼ਾਂਤ ਚੱਬੇਵਾਲ ਉੱਤੇ ਵੱਡਾ ਭਰੋਸਾ ਜਤਾ ਹੈ ਤੇ ਇੱਕ ਨੌਜਵਾਨ ਉਮੀਦਵਾਰ ਦੇ ਉੱਤੇ ਇਹ ਦਾ ਖੇਡਿਆ ਗਿਆ। ਦੱਸ ਦਈਏ ਕਿ ਪੰਜਾਬ ਦੇ ਵਿੱਚ 13 ਨਵੰਬਰ ਨੂੰ 4 ਹਲਕਿਆਂ ਦੇ ਵਿੱਚ ਜ਼ਿਮਨੀ ਚੋਣਾਂ ਹੋ ਰਹੀਆਂ ਨੇ। ਡੇਰਾ ਬਾਬਾ ਨਾਨਕ ਤੋਂ ਆਮ ਆਦਮੀ ਪਾਰਟੀ ਵੱਲੋਂ ਗੁਰਦੀਪ ਸਿੰਘ ਰੰਧਾਵਾ, ਜਦਕਿ ਬਰਨਾਲਾ ਤੋਂ ਹਰਜਿੰਦਰ ਸਿੰਘ ਧਾਲੀਵਾਲ, ਗਿੱਦੜਵਾਹਾ ਤੋਂ ਹਰਦੀਪ ਸਿੰਘ ਡਿੰਪੀ ਢਿੱਲੋਂ ਨੂੰ ਉਮੀਦਵਾਰ ਵਜੋਂ ਐਲਾਨਿਆ ਗਿਆ ਅਤੇ ਚੱਬੇਵਾਲ ਤੋਂ ਇਸ਼ਾਂਤ ਚੱਬੇਵਾਲ ਚੋਣ ਮੈਦਾਨ ਦੇ ਵਿੱਚ ਉਤਰੇ ਨੇ। ਦੱਸਣਾ ਬਣਦੇ ਕਿ ਇਸ਼ਾਂਤ ਚੱਬੇਵਾਲ ਡਾਕਟਰ ਰਾਜਕੁਮਾਰ ਚੱਬੇਵਾਲ ਦੇ ਬੇਟੇ ਨੇ, ਜਿਨ੍ਹਾਂ ਵੱਲੋਂ ਹੁਣ ਸਿਆਸਤ ਦੇ ਵਿੱਚ ਉਤਰ ਕੇ ਜ਼ਿਮਨੀ ਚੋਣ ਲੜਨ ਦੀ ਪੂਰੀ ਤਿਆਰੀ ਖਿੱਚ ਲਈ ਗਈ ਹੈ। ਅੱਜ ਆਪਾਂ ਵਾਹਿਗੁਰੂ ਦੀ ਅਪਾਰ ਕਿਰਪਾ ਸਦਕਾ ਜੋ ਮੇਰੇ ਨੋਮੀਨੇਸ਼ਨ ਪੇਪਰ ਹੈ ਫਾਈਲ ਕਰ ਦਿੱਤੇ ਆ, ਅਤੇ ਅੱਜ ਮੈਨੂੰ ਬਹੁਤ ਖੁਸ਼ੀ ਹੈ ਇਸ ਗੱਲ ਦੀ, ਅਤੇ ਮੈਂ ਬਹੁਤ ਆਪਣੇ ਮਾਣ ਮਹਿਸੂਸ ਕਰ ਰਿਹਾ। ਅਤੇ ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦ ਕਰਨਾ ਚਾਹੁੰਦਾ ਜੋ ਆਮ ਆਦਮੀ ਪਾਰਟੀ ਦੀ ਸਮੁੱਚੀ ਹਾਈ ਕਮਾਂਡ ਹੈ, ਜੋ ਸਾਡੇ ਸੁਪਰੀਮੋ ਨੇ, ਨੈਸ਼ਨਲ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਸਾਡੇ ਬਹੁਤ ਹੀ ਮਾਣਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ, ਸਾਡੇ ਜਨਰਲ ਸੈਕਟਰੀ ਡਾਕਟਰ ਸੰਦੀਪ ਪਾਠਕ ਜੀ, ਅਤੇ ਸੋ ਸਾਰੀ ਸਮੁੱਚੀ ਹਾਈ ਕਮਾਂਡ ਹੈ। ਅਤੇ ਅੱਜ ਮੇਰੇ ਵਿੱਚ ਮੌਜੂਦ ਮੇਰੇ ਬਹੁਤ ਹੀ ਮਾਣਯੋਗ ਪਿਤਾ ਜੀ ਡਾਕਟਰ ਰਾਜਕੁਮਾਰ ਚੱਬੇਵਾਲ, ਮੈਂਬਰ ਪਾਰਲੀਮੈਂਟ ਹੁਸ਼ਿਆਰਪੁਰ, ਸਾਡੇ ਸਤਿਕਾਰਯੋਗ ਕੈਬਨਿਟ ਮੰਤਰੀ ਡਾਕਟਰ ਰਵਜੋਤ ਸਿੰਘ ਜੀ, ਅਤੇ ਹੋਰ ਸਾਰੇ ਜੋ ਆਮ ਆਦਮੀ ਪਾਰਟੀ ਦੇ MLAs ਅਤੇ ਸਮੁੱਚੀ ਜੋ ਸੰਗਠਨ ਹੈ ਸਾਰਾ, ਅਤੇ ਉਹਨਾਂ ਦਾ ਮੈਂ ਤੇ ਦਿਲੋਂ ਧੰਨਵਾਦ ਕਰਦਾ ਹਾਂ ਜੋ ਅੱਜ ਉਹ ਮੇਰੇ ਨਾਲ ਆਏ ਅਤੇ ਮੇਰੇ ਨਾਲ ਉਹਨਾਂ ਨੇ ਅੱਜ ਜੋ ਨੋਮੀਨੇਸ਼ਨ ਪੇਪਰ ਹੈ ਫਾਈਲ ਕਰਨ 'ਚ ਮੇਰੇ ਨਾਲ ਮੇਰਾ ਸਾਥ ਦਿੱਤਾ, ਅਤੇ ਸ਼ੁਰੂ ਤੋਂ ਹੀ ਮੇਰੇ ਸਾਥ ਰਹੇ ਨੇ, ਅਤੇ ਮੈਂ ਉਸਦਾ ਬਹੁਤ ਧੰਨਵਾਦੀ ਹਾਂ। ਏਜੰਡਾ ਕੀ ਰਹੇਗਾ ਡਾਕਟਰ ਸਾਹਿਬ? ਜੋ ਏਜੰਡਾ ਹੈ ਉਹ ਹੈ ਗਰਾਊਂਡ ਲੈਵਲ 'ਤੇ ਅੱਛੀ ਤਰ੍ਹਾਂ ਕੰਮ ਕਰਨਾ ਹੈ, ਅਤੇ ਪੂਰੀ ਮਿਹਨਤ ਕਰਨੀ ਹੈ, ਦਿਨ ਰਾਤ ਇੱਕ ਕਰਕੇ ਜੋ ਹੈ ਸਾਰੀ ਜੋ ਆਮ ਆਦਮੀ ਪਾਰਟੀ ਦੀ ਸਾਡੀ ਜੋ ਟੀਮ ਹੈ ਸਾਰੀ ਹਾਈ ਕਮਾਂਡ ਤੋਂ ਲੈ ਕੇ ਜੋ ਸਾਰੀ ਗਰਾਊਂਡ ਲੈਵਲ ਤੱਕ ਸਾਰਿਆਂ ਨੇ ਰਲ ਮਿਲ ਕੇ ਟੀਮ ਵਰਕ ਦੇ ਨਾਲ ਕੰਮ ਕਰਨਾ ਹੈ, ਅਤੇ ਆਪਾਂ ਇਲੈਕਸ਼ਨ ਜੋ ਲੋਕ ਸਭਾ ਦੀ ਇਲੈਕਸ਼ਨ ਸੀਗੀ ਉਸ ਦੇ ਵੀ ਜ਼ਿਆਦਾ ਮਾਰਜਨ ਨਾਲ ਜਿੱਤਣਾ। ਨੌਜਵਾਨਾਂ ਦਾ ਕਿੰਨਾ ਵੱਡਾ ਰੋਲ ਰਹਿਣ ਵਾਲਾ ਡਾਕਟਰ ਸਾਹਿਬ? ਹਾਂਜੀ, ਨੌਜਵਾਨਾਂ ਦਾ ਕਿੱਡਾ ਵੱਡਾ ਰੋਲ ਰਹਿਣ ਵਾਲਾ ਤੁਹਾਡੀ? ਦੇਖੋ, ਨੌਜਵਾਨ ਜੋ ਹੈ ਉਹ ਜੋਸ਼ ਲੈ ਕੇ ਆਉਂਦੇ ਆ ਬਹੁਤ ਸਾਰਾ, ਅਤੇ ਉਹਨਾਂ ਦਾ ਜੋਸ਼ ਜੋ ਹੈ ਆਪਾਂ ਨੂੰ ਸਾਡੇ ਲਈ ਬਹੁਤ ਇੱਕ ਸਹਾਇਕ ਹੈ, ਆਪਾਂ ਨੂੰ ਬਹੁਤ ਜ਼ਰੂਰਤ ਹੈ ਨੌਜਵਾਨਾਂ ਦੇ ਜੋਸ਼ ਦੀ, ਅਤੇ ਨੌਜਵਾਨਾਂ ਦੇ ਲਈ ਹੋਰ ਵੀ ਬਹੁਤ ਕੰਮ ਵੀ ਕਰਾਂਗੇ ਆਪਾਂ, ਜਿਸ ਤਰ੍ਹਾਂ ਇੰਡਸਟਰੀ ਲੈ ਕੇ ਆਉਣੀ ਹੈ ਚੱਬੇਵਾਲ ਦੇ ਵਿੱਚ ਬਹੁਤ ਵੱਡੀ, ਜਿਹਦੇ ਨਾਲ ਨੌਜਵਾਨਾਂ ਨੂੰ ਜੋ ਰੋਜ਼ਗਾਰ ਮਿਲੇਗਾ, ਅਤੇ ਨੌਜਵਾਨਾਂ ਦੇ ਲਈ ਖੇਡਣ ਦੇ ਲਈ ਵੀ ਸੁਵਿਧਾਵਾਂ, ਜਿਸ ਤਰ੍ਹਾਂ ਕਿ ਸਟੇਡੀਅਮ ਅਤੇ ਜਿਮ ਹੈ, ਅਤੇ ਹੋਰ ਵੀ ਬਹੁਤ ਸਾਰੀਆਂ ਸੁਵਿਧਾਵਾਂ ਆਪਾਂ ਲੈ ਕੇ ਆਵਾਂਗੇ। ਦੇਖੋ, ਜੋ ਚੱਬੇਵਾਲ 'ਚ ਵਿਕਾਸ ਦੀ ਸੁਨਾਮੀ ਹੈ ਉਹ ਪਹਿਲਾਂ ਤੋਂ ਹੀ ਆ ਚੁੱਕੀ ਹੈ, ਜਿਸ ਤਰ੍ਹਾਂ ਡਾਕਟਰ ਰਾਜਕੁਮਾਰ ਚੱਬੇਵਾਲ ਜਦੋਂ ਦੇ ਲੋਕ ਸਭਾ ਇਲੈਕਸ਼ਨ ਜਿੱਤੇ ਸੀਗੇ, ਉਹਨਾਂ ਨੇ ਜਿੱਤ ਹਾਸਿਲ ਕੀਤੀ ਸੀਗੀ, ਉਸ ਤੋਂ ਬਾਅਦ ਹੀ 2 ਮਹੀਨਿਆਂ ਦੇ ਵਿੱਚ ਹੀ ਉਹ 60 ਤੋਂ 70 ਕਰੋੜ ਦੀ ਜੋ ਗ੍ਰਾਂਟਸ ਹੈ ਉਹ ਚੱਬੇਵਾਲ ਹਲਕੇ ਵਿੱਚ ਆ ਚੁੱਕੀ ਹੈ, ਅਤੇ ਬਹੁਤ ਸਾਰੇ ਜੋ ਕੰਮ ਹੈ ਉਹ ਸ਼ੁਰੂ ਵੀ ਹੋ ਚੁੱਕੇ ਹੈ ਔਰ ਬਹੁਤ ਜ਼ੋਰਾਂ ਸ਼ੋਰਾਂ ਨਾਲ ਚੱਲ ਵੀ ਰਹੇ ਆ, ਅਤੇ ਇਸੇ ਤਰ੍ਹਾਂ ਹੋਰ ਵੀ ਜੋ ਕੰਮ ਬਚੇ ਹੈ ਅਤੇ ਇਹ ਕੰਮ ਪੂਰੇ ਵੀ ਕਰਾਂਗੇ, ਜਿਹੜੇ ਕੰਮ ਰਹਿ ਵੀ ਗਏ ਆਪਾਂ ਉਹ ਵੀ ਖਤਮ ਕਰਾਂਗੇ। ਅੱਜ ਡਾਕਟਰ ਇਸ਼ਾਂਤ ਕੁਮਾਰ ਜੀ ਨੂੰ ਮੈਂ ਬਹੁਤ ਬਹੁਤ ਵਧਾਈ ਦਿੰਦਾ, ਨੋਮੀਨੇਸ਼ਨ ਪੇਪਰ ਫਾਈਲ ਕੀਤੇ ਆ ਜਿਸ ਤਰ੍ਹਾਂ ਉਹਨਾਂ ਨੇ ਦੱਸਿਆ, ਅਤੇ ਮੇਰੀ ਸਮੁੱਚੀ ਹਾਈ ਕਮਾਂਡ, ਸਾਡੇ ਅਰਵਿੰਦ ਕੇਜਰੀਵਾਲ ਜੀ, ਸਾਡੇ ਨੈਸ਼ਨਲ ਸੁਪਰੀਮੋ ਔਰ ਮੁੱਖ ਮੰਤਰੀ ਪੰਜਾਬ ਸਾਡੇ ਸਰਦਾਰ ਭਗਵੰਤ ਸਿੰਘ ਮਾਨ ਜੀ, ਸੰਦੀਪ ਪਾਠਕ ਜੀ ਸਾਡੇ ਜਨਰਲ ਸੈਕਟਰੀ ਇੰਚਾਰਜ, ਅਤੇ ਸਮੁੱਚੀ ਲੀਡਰਸ਼ਿਪ, ਅਤੇ ਮੇਰੀ ਸਮੁੱਚੀ ਜ਼ਿਲ੍ਹੇ ਦੀ ਲੀਡਰਸ਼ਿਪ, ਖਾਸ ਤੌਰ 'ਤੇ ਸਾਡੇ 'ਚ ਅੱਜ ਉਚੇਚੇ ਤੌਰ 'ਤੇ ਡਾਕਟਰ ਰਵਜੋਤ ਸਿੰਘ ਜੀ, ਕੈਬਨਿਟ ਮਿਨਿਸਟਰ ਪੰਜਾਬ, ਔਰ ਉਹਨਾਂ ਦੇ ਨਾਲ ਹੀ ਜਿੰਪਾ ਜੀ ਔਰ ਸਾਡੇ ਹੋਰ ਵੀ ਸਤਿਕਾਰਯੋਗ MLA ਸਾਹਿਬਾਨ, ਘੁੰਮਣ ਸਾਹਿਬ, ਅਤੇ ਜਿੰਨੇ ਵੀ ਸਾਡੇ ਸਾਥੀ, ਸਾਡੇ ਡਿਸਟ੍ਰਿਕਟ ਇੰਚਾਰਜਸ ਮੈਡਮ ਕਰਮਜੀਤ ਕੌਰ ਜੀ ਔਰ ਸਾਡੇ ਪਾਵਲਾ ਸਾਹਿਬ, ਅਤੇ ਸਮੁੱਚੇ ਸਾਡੇ ਜਿੰਨੇ ਵੀ ਸੰਗਠਨ ਦੇ ਸਾਥੀ ਨੇ ਅੱਜ ਉਚੇਚੇ ਤੌਰ 'ਤੇ ਮੌਜੂਦ ਨੇ, ਮੈਂ ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕੀਤਾ ਕਰਦਾ, ਅਤੇ ਮੈਨੂੰ ਪੂਰਾ ਯਕੀਨ ਹੈ ਕਿ ਜਿਸ ਤਰ੍ਹਾਂ ਲੋਕ ਸਭਾ ਦੇ ਵਿੱਚ ਅਸੀਂ ਇੱਕ ਟੀਮ ਦੇ ਤੌਰ 'ਤੇ ਕੰਮ ਕੀਤਾ ਔਰ ਇਹ ਵੀ ਜਿਹੜਾ ਇਹਨੂੰ ਚੈਲੇਂਜ ਲੈਂਦੇ ਹੋਏ, ਵੱਡਾ ਚੈਲੇਂਜ ਲੈਂਦੇ ਹੋਏ ਇੱਕ ਟੀਮ ਦੇ ਤੌਰ 'ਤੇ ਕੰਮ ਕਰਾਂਗੇ, ਅਤੇ ਵੱਡੀ ਜਿੱਤ ਜਿਹੜੀ ਆ ਉਹ ਦਰਜ ਕਰਾਂਗੇ। ਜਿੱਥੇ ਤੱਕ ਵੱਖ ਵੱਖ ਪਾਰਟੀਆਂ ਦਾ ਸਵਾਲ ਹੈ, ਵੱਖ ਵੱਖ ਪਾਰਟੀਆਂ ਤੋਂ ਉਮੀਦਵਾਰੀ ਦਾ ਸਵਾਲ ਹੈ, ਇਹ ਲੋਕਤੰਤਰ ਹੈ, ਇਹ ਸੰਵਿਧਾਨ ਹੈ, ਸੰਵਿਧਾਨ ਦੇ ਤਹਿਤ ਹਰ ਇੱਕ ਨੂੰ ਲੜਨ ਦਾ ਹੱਕ ਹੈ, ਅਤੇ ਮੇਰਾ ਇਹ ਭਰੋਸਾ ਹੈ ਕਿ ਅਸੀਂ ਇਹ ਜਿਹੜੀ ਲੜਾਈ ਹੈ ਇੱਕ ਬੜੇ ਅਨੁਸ਼ਾਸਨ ਦੇ ਵਿੱਚ ਰਹਿ ਕੇ ਵਧੀਆ ਤਰੀਕੇ ਦੇ ਨਾਲ ਲੜਾਂਗੇ, ਅਤੇ ਇੱਕ ਵਧੀਆ ਜਿੱਤ ਜਿਹੜੀ ਹੈ ਉਹ ਦਰਜ ਕਰਾਂਗੇ। ਕਵਰਿੰਗ ਕੈਂਡੀਡੇਟ ਤੌਰ 'ਤੇ ਮੇਰਾ ਆਪਣਾ ਹੀ ਨਾਮ ਹੈ, ਅਤੇ ਮੈਂ ਕਵਰਿੰਗ ਕੈਂਡੀਡੇਟ, ਅਤੇ ਡਾਕਟਰ ਇਸ਼ਾਂਕ ਜੀ ਜਿਹੜੇ ਆ ਹੀ ਵਿਲ ਬੀ ਦਾ ਕੈਂਡੀਡੇਟ।